الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط والمستقيم صراط الذين أنعمت عليهم غير المغضوب عليهم ولا الضالين اللهم صل على محمد وآل محمد وعجل فرج آل محمد بآواز بلند صلوات. تعداد کافی بیٹھی ہے، سارے مل کے اونچی آواز نال صلوات پڑھو. ایک تو جڑے دروازے دے سامنے بندے بیٹھے ہیں، نظر اللہ نیاز حسین اتھے اگے آ ونجو، یہ رستہ چھوڑ دیو، اتھے اگے آ ونجو. مہربانی کرو اتھو اتھے اگے آ ونجو تاکہ پچھو باہر چ جڑا مومن آمنا ہے انہاں تکلیف نہ ہوئے. بارہویں آقا دی آمد و سلامتی واسطے اونچے آواز نال صلوات پڑھو. ڈھیر بندیاں صلوات پڑھیے، وچو چند بندے جڑے خاموشی اختیار کیتی بیٹھے ہیں، صلوات دا پڑھنا محمد والے محمد تے بہت بڑی عبادت ہے، جدا ثواب کوئی شمار ہی نہیں کر سکدا. سارے مل کے حسین دی ذات تے اونچی آواز نال صلوات پڑھو. صلی اللہ علیہ وسلم. نعرہ تکبیر، نعرہ رسالت، نعرہ حیدری، نعرہ حیدری. مجلس دی قبولیت واسطے باواز بلند صلوات. اعوذ باللہ من الشیطان اللعین الرجیم. بسم اللہ الرحمن الرحیم. الصلوات الحمدللہ رب العالمین والعاقبۃ للمتقین والجنۃ للمؤمنین والنار للکافرین والمنافقین بے شمار. الصلاۃ والسلام علی من کان نبیا وآدم بین الماء والتین. صلوات پڑھو بلند آواز نال. سید سکلا شمس المشرقین والمغربین جد لسان والو حسین اب القاسم محمد صلوات. یوم الخندہ کے افضل من نبادت سکلا نعرہ حیدری. السلام علی سید دل جلیل دل
مخدومات المحرومات آل میرا سے ابھی سیادات النساء العالمین سین دی ذات صلوات لگی پیشی ویلے ودیا آپ بجھی تھیا وچ سہارا دے دھوئے سادات خیام تُو باہر آئی نا واقف نا کوئی پردہ پہ آئی ایک مسئلہ پوچھیا آیا آن دی امڑی چم پتر بیمار دموئے اے چاندنی رات میں کن گھن ونجا اے حسن دی بیوا تہاڈی توجہ نہیں توجہ میرے پاسے کرو تھوڑی جی توجہ میرے پاسے کرے سو مجلس دا آغاز ہے تھوڑی جی توجہ کرے سو مکان ہو ویسی پردہ پیا تصویر دل آشیوتے اجا قیدن بین نہیں آئی بے غیرت شام دے وس دے انے تے چالاش تے لوٹی پردہ پیا کہے مندری تے کہے آن یا ماما کہے شاک لہائی ویکھ لٹی دی لاش بھرا دی کنڈ کر گئی زہرا بسم اللہ وسترو اس بند بسم اللہ میں نوکر میں تابدار اس بند بدلے اس توں اگلا بند توجہ ہے نا میرے پاس ہے بی بی آدھیے دس کیوے انگیل او کٹائی پیائے آوی خبر جو بین پیادی دین دہادی میں کون دس جلدی یا گال ہم شیر کو کھان دی جڑی مندری آپ او پوائی آوے نائی ہک ظالم توں لہ دی کٹ انگلے او مطلب او پا گیا اے تائیں ہون تائیں پئی رات وہاں دی بس دے رو سلامت رو مولا تواڈی مکان منظور کرے سوا حسین دے غم دے شالہ دنیا دا کوئی غم نہ ویکھو توجہ ہے نا میرے پاسے میرا برا ویکھ میرے پاسے ہوں راہب مدینے آیا مل گئے سات پتر تھوڑا جہاں میرے نال بولے سو ذاکر تاں چنگا پڑھ دے جو مجمع ذاکر نو پڑھائے تاں راہب مدینے آیا مل گئے سات پتر
ਇਮਾਮ ਦੇ ਕਦਮਾਂ 'ਤੇ ਬੋਸ ਦੇ ਕੇ ਆਦੇ ਮੌਲਾ ਹੇਕ ਮੰਗਣ ਆਇਆ ਹਾਂ, ਸੱਤ ਲੈ ਦਿੱਤੇ ਨਹੀਂ, ਤੇਰੀ ਬੜੀ ਮਿਹਰਬਾਨੀ। ਜਦਾਂ ਮੈਂ ਵਸ ਪੌਸਾਂ, ਮੇਰਾ ਘਰ ਵਸ ਪੌਸੀ, ਤਦਾਂ ਮੇਰੇ ਘਰ 'ਚ ਤਸ਼ਰੀਫ ਲੈ ਆਸੋ। ਫਰਮਾਇਆ ਰਾਹਿਬ, ਮੈਂ ਆਸਾ ਤਾਂ ਸਹੀ ਮਗਰ ਰੁੱਤ ਤਬਦੀਲ ਹੋਵੇ ਸੀ, ਤੂੰ ਮੈਂ ਕੁਛ ਸੁਝਾਣ ਨਾ ਸਕਸੇ। ਹਾਂ, ਬਿਸਮਿਲ੍ਲਾ ਬਿਸਮਿਲ੍ਲਾ, ਵਸਦੇ ਰਹੋ, ਸਲਾਮਤ ਰਹੋ। ਫਰਮਾਇਆ ਰਾਹਿਬ, ਮੈਂ ਆਸਾਂ ਤਾਂ ਸਹੀ ਮਗਰ ਜ਼ਮਾਨਾ ਤਬਦੀਲ ਹੋਵੇ ਸੀ, ਰੁੱਤ ਤਬਦੀਲ ਹੋਵੇ ਸੀ। ਅੱਜ ਮੇਰਾ ਬਚਪਨ ਹੈ, ਨਾਨਾ ਹੀ ਟੁਰ ਵੇ ਸੀ, ਅੰਮਾ ਜ਼ਹਰਾ ਵੀ ਟੁਰ ਵੇ ਸੀ, ਹਸਨ ਬਿਰਾਈ ਸਾਥ ਛੋੜਦੇ ਸੀ। ਮੈਂ ਨਾਨੇ ਅਤੇ ਅੰਮਾ ਦੇ ਗਮ ਵਿੱਚ ਦਿਨ ਰਾਤ ਰੋਸਾਂ। ਖਾਲਿਕ ਮੈਕੂੰ ਨਾਨੇ ਦੀਆਂ ਸ਼ਕਲਾਂ ਵਾਲਾ ਪੁੱਤਰ ਅਤਾ ਕਰ ਸੀ, ਜਿਹਦੀ 10 ਮੁਹਰਮ ਕਰਬਲਾ ਦੇ ਮੈਦਾਨ 'ਚੋਂ ਮੈਂ 10 ਮੁਹਰਮ ਨੂੰ ਜੰਗ ਚੜ੍ਹੇ ਸਾਂ। ਤੇਰੀ ਗਲੀ 'ਚੋਂ, ਤੇਰੇ ਸ਼ਹਿਰ 'ਚੋਂ 10 ਜਾਂ 12 ਰਬੀਉਲ ਅਵਲ ਨੂੰ ਆ ਲੱਗ ਸਾਂ। ਰਾਇਬ ਕਦਮਾਂ 'ਤੇ ਬੋਸਾ ਦੇ ਕੇ ਆਦੇ ਮੌਲਾ ਮੇਰੇ ਘਰ ਦੇ ਨਾਲੋਂ ਲੱਗ ਵੇ ਸੋ ਅਤੇ ਕਯਾਮ ਨਾ ਕਰ ਸੋ। ਫਰਮਾਇਆ ਰਾਇਬ, ਦਾਵਤ ਕਿਤੋਈ ਤਾਂ ਟਿਕ ਪਾਉ ਸਾਂ। ਆਦੇ ਮੌਲਾ, ਅੱਜ ਦਾਵਤ ਨਹੀਂ ਪਿਆ ਕਰਦਾ ਸੱਯਦ ਆਦੇ, ਜਿੱਦਾਂ ਮੈਂ ਆਵਣਾ ਹੈ, ਰੁੱਤ ਤਬਦੀਲ ਹੋਵੇ ਸੀ, ਸਾਲਾਰ ਮੈਂ ਨਾ ਹੋ ਸਾਂ, ਸਾਲਾਰ ਕੋਈ ਹੋਰ ਹੋ ਸੀ। ਆਦੇ ਮੌਲਾ, ਅਤੇ ਮੈਂ ਵੱਤ ਉਹ ਕੋਈ ਦਾਵਤ ਚੱਕਰ ਸਾਂ, ਤੁਸਾਂ ਇਹ ਫਰਮਾਓ ਜਾਂ ਜੀ ਕਿਤਨੇ ਹੋ ਸਨ, ਬਾਰਾਤ ਕਿਤਨੀ ਹੋ ਸੀ, ਮੈਂ ਖਾਣੇ ਦਾ ਇੰਤਜ਼ਾਮ ਕਿਤਨਾ ਕਰਨਾ ਹੈ। ਫਰਮਾਇਆ ਰਾਹਿਬ, ਪਹਿਲੇ ਜੰਜ ਆਵਣ ਦੇਵੇਂ, ਕੋਈ ਖਾਸੀ ਆਈ ਕੋਈ ਨਾ ਖਾਸੀ। ਆਦੇ ਮੌਲਾ, ਬੀਆ ਕੋਈ ਖਾਵੇ ਨਾ ਖਾਵੇ, ਬੀਆ ਕੋਈ ਖਾਵੇ ਨਾ ਖਾਵੇ, ਤੁਹਾਡੇ ਖਾਣੇ ਦਾ ਮੈਂ ਇੰਤਜ਼ਾਮ ਕਰ ਛੁੜੇ ਸਾਂ। ਮੇਰਾ ਵੀਰ ਵੇਖ ਮੇਰੇ ਪਾਸੋਂ, ਅੱਲਾ ਵਾਸਤੇ ਮੇਰੇ ਪਾਸੋਂ ਵੇਖ, ਤੂੰ ਇੱਕ ਬੰਦਾ ਪਿੱਛੋਂ ਵੇਖਦਾ, 10 ਬੰਦੇ ਨਾਲ ਵੇਖਦੇ ਨੇ। ਤੁਹਾਡੇ ਖਾਣੇ ਦਾ ਮੈਂ ਇੰਤਜ਼ਾਮ ਕਰ ਛੁੜੇ ਸਾਂ, ਤੁਸਾਂ ਤਾਂ ਮੇਰੇ ਘਰ 'ਚ ਖਾਣਾ ਤਨਾਵਲ ਫਰਮਾਇਸੋ ਨਾ। ਫਰਮਾਇਆ ਰਾਹਿਬ, ਬੀਆ ਕੋਈ ਖਾਵੀ ਨਾ ਖਾਵੀ, ਮੈਂ ਵਾਅਦਾ ਪਿਆ ਕਰੇ ਨਾ, ਮੇਰੇ ਖਾਣੇ ਦਾ ਇੰਤਜ਼ਾਮ ਨਾ ਕਰੇ, ਮੈਂ 7ਵੀਂ ਤੂੰ ਰੋਜ਼ੇਦਾਰ ਹੋ ਸਾਂ। ਮੇਰੇ ਖਾਣੇ ਦਾ ਬਿਸਮਿਲ੍ਲਾ, ਵਸਦੇ ਰਹੋ, ਸਲਾਮਤ ਰਹੋ, ਮੇਰੇ ਖਾਣੇ ਦਾ ਕੋਈ ਇੰਤਜ਼ਾਮ ਨਾ ਕਰੇ, ਮੈਂ 7ਵੀਂ ਤੂੰ ਰੋਜ਼ੇਦਾਰ ਹੋ ਸਾਂ। ਰਾਹਿਬ ਖੁਸ਼ ਥੀ ਕਿ ਟੁਰ ਗਿਆ, ਇਹ ਉਜੜਿਆ ਹੋਇਆ ਵਸ ਪਿਆ, ਅਤੇ ਉਜੜੇ ਵਸਾਵਣ ਵਾਲਾ ਆਪ ਉਜੜ ਗਿਆ। ਰਾਹਿਬ ਦੇ 7 ਪੁੱਤਰ 7 ਨੂੰਹਾਂ ਹੁਸੈਨ ਦੇ ਬੱਚੜੇ ਮਾਰੇ ਗਏ। ਧੀਆਂ ਅਤੇ ਭੈਣਾਂ ਕੈਦ ਥੀ ਕਿ ਸ਼ਾਮ ਤੋਂ ਟੁਰ ਪਈਆਂ। ਮੌਸਮ ਨੇੜੇ ਆਉਂਦੀ ਗਈ ਹੈ, ਰਬੀਉਲ ਅਵਲ ਦਾ ਚੰਨ ਚੜਿਆ ਹੈ, ਸਾਰੇ ਘਰ ਵਾਲਾ ਇਬਾਦਤ ਕੁਤੂਲ ਦਿੱਤਾ ਹੈ, ਨਵਾਫਿਲ ਪੜ੍ਹਦੇ ਨੇ, ਦੁਆਈ ਮੰਗਦੇ ਨੇ। ਮੇਰਾ ਅੱਲਾ ਸ਼ਾਲਾ ਅਕਬਰ ਦੀ ਜੰਜ ਖੈਰੀ ਆਵੇ। ਜਿਹੜੇ ਵੇਲੇ 12 ਰਬੀਉਲ ਅਵਲ ਦੀ ਰਾਤ ਆਈਏ, ਕੋਈ ਘਰ ਦਾ ਬਾਲ ਹੀ ਨਹੀਂ ਸੁੱਤਾ, ਸਾਰੀ ਰਾਤ ਨਵਾਫਿਲ ਪੜ੍ਹਦੇ ਰਹਿਣ, ਦੁਆਈ ਮੰਗਦੇ ਰਹਿਣ। ਫਜਰ ਦਾ ਟਾਈਮ ਹੋਏ, ਫਜਰ ਦੀ ਨਮਾਜ਼ ਪੜ੍ਹੀਏ, ਅਜੇ ਮੁਸੱਲੇ 'ਤੇ ਬੈਠਾ ਹੈ, ਪਾਸੇ ਨਾਲੋਂ ਇਹਦੀ ਘਰ ਵਾਲੀ ਆ ਖੜੀ, ਅੱਜਾ ਬੈਠਾ ਹੈ। ਆਦੇ ਕਿਆ ਕਰਾਂ, ਅੱਜ ਇਹ 12 ਦਾ ਦਿਨ ਪਿਆ ਚੜ੍ਹਦਾ ਹੈ, ਮੁਰਸ਼ਿਦ ਦੇ ਬੱਚੜੇ ਦੀ ਜੰਜ ਆਵਣੀ ਹੈ, ਇੰਤਜ਼ਾਮ ਨਹੀਂ ਕਰਨੇ। ਆਦੇ ਸਾਰੇ ਕਰ ਰੱਖੇ, ਕਈ ਚੀਜ਼ਾਂ ਹਨ ਜ਼ਰੂਰਤ ਦੀਆਂ, ਜਿਹੜਾ ਬਾਜ਼ਾਰ ਵਹਿਨਾ, ਨੌਕਰ ਘਿਨ ਵਹਿਨਾ, ਖਰੀਦ ਕਰਕੇ ਹੁਣੇ ਵੱਲ ਆਸਾਂ, ਹੱਥ ਬੰਨ ਕੇ ਆ ਦੀਏ, ਤੂੰ ਬਾਜ਼ਾਰ ਵਹਿਨਾ ਹੈ, ਇਹਨੂੰ ਅਕਬਰ ਦੀ ਜੰਜ ਦਾ ਰਾਹ ਕੈਂ ਵੇਖਣਾ ਹੈ। ਆਦੇ ਕਿਸੇ ਸਮਝਦਾਰ ਨੌਕਰ ਦੀ ਡਿਊਟੀ ਲੈਣਾ, ਅੱਲਾ ਜਾਣੇ ਚੰਦ ਬੰਦੇ ਕਿਹੜੇ ਖਿਆਲ 'ਚ ਬੈਠੇ ਨੇ, ਕਿਸੇ ਸਮਝਦਾਰ ਨੌਕਰ ਦੀ ਡਿਊਟੀ ਲੈਣਾ। ਬਿਸਮਿਲ੍ਲਾ, ਸਲਾਮਤ ਰਹੇ, ਵਸਦੇ ਰਹੋ, ਬਿਸਮਿਲ੍ਲਾ ਬਿਸਮਿਲ੍ਲਾ। ਕਿਸੇ ਸਮਝਦਾਰ ਨੌਕਰ ਦੀ ਡਿਊਟੀ ਲੈਣਾ, ਜਿਹੜਾ ਚੌਰਸਤੇ 'ਤੇ ਵੰਜ ਖੜਦਾ ਹੈ,
ਜਿਹੜੇ ਵੇਲੇ ਜਨ ਜਾ ਸੀ ਸਾਕੂ ਇਤਲਾਹ ਦੇ ਸੀ, ਮੈਂ ਪੁੱਤਰਾਂ ਕੋ ਨਾਲ ਲਾ ਕੇ ਮੁਰਸ਼ਦ ਦੇ ਬਚੜੇ ਦੀ ਜੰਝ ਦਾ ਇਸਤਕਬਾਲ ਕਰੇ ਸਾਂ, ਕਦਮਾਂ 'ਤੇ ਹੱਥ ਰੱਖ ਕੇ ਆਦੀ ਇਹ ਮੇਰਾ ਸ਼ੌਹਰ ਹੈ, ਹਾਕਿਮ ਹੈ, ਆਗ ਤਾਂ ਕੁਝ ਨਹੀਂ ਸਕਦੀ ਮਗਰ ਦਿਮਾਗ ਨਾਲ ਸੋਚ, ਜ਼ੈਨਬ ਦੇ ਬਚੜੇ ਦੀ ਜੰਝ ਪਈ ਆਉਂਦੀ ਹੈ, ਆਪਣੇ ਨੌਕਰ ਕਿਉਂ ਭੇਜੇ ਨੇ ਅਕਬਰ ਦੇ ਜੋ ਸੱਤ ਨੌਕਰ ਖੜ੍ਹੇ ਨੇ। ਵੱਡੇ ਪੁੱਤਰ ਕੋ ਆਖਿਆ ਸਵੰਜ ਜਾਈਂ ਦਾ ਰਾਹ ਵੇਖ, ਆਪ ਨੌਕਰ ਨਾਲ ਲਾਇਸ, ਬਿਸਮਿਲ੍ਲਾ ਵਸਦੇ ਰਹੋ, ਮੌਲਾ ਤੁਹਾਡੀ ਮੁਕਾਨ ਮਨਜ਼ੂਰ ਕਰੇ, ਬਿਸਮਿਲ੍ਲਾ। ਆਦਿ ਆਗ ਕੁਝ ਨਹੀਂ ਸਕਦੀ ਮੇਰਾ ਸ਼ੌਹਰ ਅਤੇ ਹਾਕਿਮ ਹੈ, ਮਗਰ ਦਿਮਾਗ ਨਾਲ ਸੋਚ, ਜ਼ੈਨਬ ਦੇ ਪੁੱਤਰ ਦੀ ਜੰਝ ਪਈ ਆਉਂਦੀ ਹੈ, ਆਪਣੇ ਨੌਕਰ ਕਿਉਂ ਭੇਜੇ ਨੇ ਅਕਬਰ ਦੇ ਜੋ ਸੱਤ ਨੌਕਰ ਖੜ੍ਹੇ ਨੇ। ਬੀਵੀ ਦੀ ਸਲਾਹ ਪਸੰਦ ਆਈ ਇਸ, ਵੱਡੇ ਪੁੱਤਰ ਕੋ ਆਖਿਆ ਸਵਾਈ ਜਾਈਂ ਦਾ ਰਾਹ ਦੇਖ, ਆਪ ਨੌਕਰ ਨਾਲ ਲਾਇਸ, ਬਾਜ਼ਾਰ ਆਏ ਸੌਦੇ ਗਿਣਦੇ ਗਿਣਦੇ, ਡੀਂ ਦੁਪਹਿਰਾਂ 'ਤੇ ਆ ਗਈ ਹੈ, ਦੁਕਾਨਦਾਰ ਦਾ ਬਿੱਲ ਮੁਕਾਇਸ, ਸਰ ਚਾਵੇ ਨੇ ਆਦੇ ਹੁਸੈਨ, ਦੁਕਾਨਦਾਰ ਦਾ ਬਿੱਲ ਮੁਕਾਇਸ, ਸੌਦਾਂ ਦੀਆਂ ਗੱਡਣੀਆਂ ਨੌਕਰਾਂ ਦੇ ਸਰਾਂ 'ਤੇ ਰੱਖੀਆਂ, ਆਪ ਸੱਜਾ ਪੈਰ ਨਾਲ ਐਨ ਪਾਇਸ, ਖੱਬਾ ਪਾਵਣ ਆਇਸ, ਜਾਂ ਇੱਕ ਬਦਮਾਸ਼ ਦੁਕਾਨ ਦੇ ਸਾਹਮਣੇ ਭੱਜਦਾ ਬਹਿੰਦਾ ਹੈ, ਜਿਹੜਾ ਉੱਚੀਆਂ ਆਵਾਜ਼ਾਂ ਨਾਲ ਆਉਂਦਾ ਬਹਿੰਦਾ ਹੈ, ਬਾਗੀ ਦੀਆਂ ਭੈਣਾਂ ਨੇੜੇ ਆ ਗਈਆਂ ਨੇ, ਵਸਦਾ ਰਹੇ, ਸਲਾਮਤ ਰਹੇ, ਜ਼ਿੰਦਾ ਸਲਾਮਤ ਰਹੇ, ਬਿਸਮਿਲ੍ਲਾ। ਜਿਹੜਾ ਉੱਚੀਆਂ ਆਵਾਜ਼ਾਂ ਨਾਲ ਆਦਾ ਵੈਂਦਾ ਹੈ, ਬਾਗੀ ਦੀਆਂ ਭੈਣਾਂ ਨੇੜੇ ਆ ਗਈਆਂ ਨੇ, ਕਹਿ ਤਮਾਸ਼ਾ ਦੇਖਣਾ ਹੋਵੇ ਬਾਜ਼ਾਰ ਚ ਆ ਵਨੋ, ਪਰਦੇਦਾਰੋਂ ਮਕਾਨਾਂ ਦੀਆਂ ਛੱਤਾਂ 'ਤੇ ਚੜ੍ਹ ਵਨੋ। ਉਹ ਕੋਈ ਗੱਲੀ ਨਾ ਹੋ ਸੀ ਜਦੋਂ ਹੁਸੈਨ ਦੀਆਂ ਭੈਣਾਂ ਨਾ ਗੁਜ਼ਰੇ। ਵਸਦਾ ਰਹੇ, ਬਿਸਮਿਲ੍ਲਾ, ਸਲਾਮਤ ਰਹੇ, ਮੌਲਾ ਤੇਰੀ ਮੁਕਾਨ ਮਨਜ਼ੂਰ ਕਰੇ, ਬਿਸਮਿਲ੍ਲਾ। ਦਿਮਾਗ ਚਾਟ ਲੱਗੀ ਇਸ, ਅਮਾਮਾ ਸਰ ਤੋਂ ਲਹਿ ਗਏ, ਪੈਰਾਂ 'ਚੋਂ ਨਾਲੈਨ ਨਿਕਲ ਗਈ, ਇਸ ਮੁਕਾਨ 'ਤੇ ਰੱਜ ਕੇ ਦੇਵਣੀ ਹੈ, ਵੇਖੇ ਮੇਰੇ ਪਾਸੋਂ, ਪੈਰਾਂ 'ਚੋਂ ਨਾਲੈਨ ਨਿਕਲ ਗਈ ਇਸ, ਭੱਜਦਾ ਭੱਜਦਾ ਆਪਣੀ ਹਵੇਲੀ ਦੇ ਦਰਵਾਜ਼ੇ 'ਤੇ ਆਏ। ਬੀਵੀ ਆਦੀ ਹੈ ਕੌਣ ਹੈ? ਆਦੇ ਤੁਹਾਡਾ ਸ਼ੌਹਰ ਆ। ਆਦੀ ਜਾਈ ਇਵੇਂ ਵੱਲ ਆਏ ਜਾਂ ਕੋਈ ਜੰਝ ਦੀ ਖਬਰ ਹੀ ਲੈ ਆਏ? ਤਾਕ ਨਾਲ ਮੱਥਾ ਮਾਰ ਕੇ ਆਦਾ, ਦੁਆ ਕਰ ਸ਼ਾਲਾ ਜੰਝ ਖੈਰ ਹੀ ਆਵੀ। ਆਦੀ ਰੋਂਦਾ ਕਿਉਂ ਹੈ? ਕਹਿ ਸ਼ਾਇਦ ਦੀ ਕਮੀ ਹੋਵੇ, ਮੈਂ ਨੂੰਹਾਂ ਕੋਲੋਂ ਮੰਗ ਦਿੰਦੀ ਹਾਂ, ਮੇਰੇ ਦੇਵਾਰੀ ਪੈਣ ਨੂੰਹਾਂ ਦੇ ਚਾਹ ਦਿੰਦੀ ਹਾਂ, ਖਰਚਾਂ ਤੋਂ ਨਾ ਘਾਬਰ, ਮਤਾ ਅਕਬਰ ਦੀ ਮਾਂ ਨਾਰਾਜ਼ ਹੋਵੀ। ਆਦੇ ਖਰਚਾਂ ਦੀ ਕੋਈ ਕਮੀ ਨਹੀਂ, ਮੈਂ ਇੱਕ ਐਲਾਨ ਸੁਣਾ ਆ, ਐਲਾਨ ਵੱਧ ਹੁੰਦਾ, ਬਾਗੀ ਦੀਆਂ ਭੈਣਾਂ ਪਈਆਂ ਆਉਂਦੀਆਂ ਅਤੇ ਹਿਨ ਕੈਦ 'ਚ, ਇਹਨਾਂ ਦਾ ਤਮਾਸ਼ਾ ਵੇਖੋ, ਤੇਰੀ ਮਿੰਨਤ ਕਰਨ ਆਇਆ, ਕੈਦੀਆਂ ਦਾ ਤਮਾਸ਼ਾ ਨਾ ਵੇਖੇ, ਮੁਰਸ਼ਦ ਦੀ ਮੰਨੇ, ਜਲਦੀ ਕਰੋ ਕੁਰਾਨ ਪੜ੍ਹੋ, ਮੈਂ ਕੋਈ ਕੁਰਾਨ ਚਾਹ ਦਿਓ। ਇਹਨਾਂ ਕੁਰਾਨ ਪੜ੍ਹਨਾ ਸ਼ੁਰੂ ਕੀਤਾ, ਤਵੱਜੋ, ਇਹ ਲਫ਼ਜ਼ ਜਿਸ ਬੰਦੇ ਦੇ ਦੇਹਨ 'ਚ ਆ ਗਿਆ, ਮੁਸੱਲੇ 'ਤੇ ਹੀ ਹੰਝ ਜ਼ਰੂਰ ਆ ਸੀ, ਇਹ ਕੁਰਾਨ ਚਾਹ ਕੇ ਤ੍ਰੀਜੀ ਮੰਜ਼ਲ 'ਤੇ ਵੰਝ ਬੈਠੇ। ਇਹ ਸੂਰਾ ਕਾਫ਼ ਦਾ ਜ਼ਿਕਰ ਸ਼ੁਰੂ ਕੀਤਾ, ਇਹਦੇ ਮੂੰਹ ਵਿੱਚੋਂ ਆਖਰੀ ਲਫ਼ਜ਼ ਨਿਕਲੇ, ਆ ਜਬਾ ਜਾਂ ਬੁਲੰਦ ਸਵਾਰੀ ਵਾਲੇ ਕਾਰੀ ਕਰਵਟ ਬਦਲੀਏ। ਸੈਯਦ ਆਦੇ, ਆਪਣਾ ਬੰਦ ਕਰ, ਮੈਡਾ ਸੁਣ, ਮੈਂ ਕਿਵੇਂ ਵਧਾ ਪੜ੍ਹਦਾ। ਬਿਸਮਿਲ੍ਲਾ, ਸਲਾਮਤ ਰਹਿ, ਵਸਦਾ ਰਹਿ, ਮੌਲਾ ਤੇਰੀ ਮੁਕਾਨ ਮਨਜ਼ੂਰ ਕਰੇ। ਆਦੇ ਕਿੱਥੋਂ ਦਾ ਕਾਰੀ ਹੈ? ਲੈ ਜਾ ਕਿੱਥੋਂ ਪਕਾਈ ਆਉਂਦਾ? ਸੈਯਦ ਆਦੇ ਕਹਿੰਦੇ ਲਹਿਜੇ ਦਾ ਸ਼ੱਕ ਹੀ। ਆਦੇ ਇਹ ਆਵਾਜ਼ ਅਕਬਰ ਦੇ ਬਾਬੇ ਨਾਲ ਮਿਲਦੀ ਹੈ, ਇਹ ਆਵਾਜ਼ ਮੈਂ ਨਬੀ ਦੇ ਮੋਢਾ 'ਤੇ ਸੁਣ ਆਇਆ। 5 ਮਿੰਟ ਪੀਰ ਮੁਰੀਦ ਹਿਕ ਬੈਦੋ ਡੇਦੇ ਰਹਿਣ, ਹਮ ਕਲਾਮ ਆਉਂਦੇ ਰਹਿਣ, ਤੱਲੂ ਬਾਜ਼ਾਰ 'ਚ ਭੈਣ ਦਾ ਵਹਿਣ ਆਏ, ਕਿਹੜਾ ਸੱਜਣ ਲੱਭ ਪੀ ਆਈ ਜੋ ਭੈਣ ਭੁੱਲ ਗਈ ਆਈ। ਪੜ ਕੁਰਾਨ, ਬਾਜ਼ਾਰ ਆ ਗਈ ਹੈ, ਇੱਕ ਪੌੜੀਆਂ ਤੋਂ ਲਾਹਣਾ ਭੁੱਲ ਗਏ, ਬਸ ਹੁਣ ਵਹਿਣ ਪਿਆ ਕਰੇ ਨਾ, ਇੱਕ ਪੌੜੀਆਂ ਤੋਂ ਲਾਹਣਾ ਭੁੱਲ ਗਏ, ਇਹ ਤ੍ਰੀਜੀ ਮੰਜ਼ਲ ਤੂੰ ਦਰਕ ਦਿੱਤਾ ਹੈ। ਜਿਹਦੇ ਇਸ਼ਕ 'ਚ ਲੱਥਾ ਹਾ ਉਹ ਕਾਰੀ ਅੱਗਾ ਲੱਗ ਗਏ, ਇੱਕ ਦੋ ਕਾਰੀ ਨਜ਼ਰ ਆਏ ਨੇ, ਇੱਕ 23-24 ਸਾਲਾਂ ਦਾ ਜਵਾਨ ਟੁਰਦਾ ਬੁੱਢੜਿਆ ਵਾਂਗ, ਸੀਨੇ ਦੇ ਤਲੇ 5 ਸਾਲ ਦਾ ਬਾਲ ਹੈ, ਜਿਹੜਾ ਗਰਦਨ 'ਚ ਹੱਥ ਪਾਈ ਆਉਂਦਾ ਹੈ, ਆਧਾ ਆਉਂਦਾ ਹੈ, ਬਾਬਾ ਕਮਰ ਸਿੱਧੀ ਨਾ ਕਰੇ, ਮੇਰੀਆਂ ਤਲੀਆਂ ਪਟੀ ਵੈਂਦੀਆਂ ਨੇ। ਸਾਹਮਣੇ ਆ ਖੜੇ, ਸਾਂਗ ਦੋ ਹੱਥ ਕਰਕੇ ਆਉਂਦਾ, ਇਹ ਵੀ ਕੁਝ ਲੱਗਦਾ ਹੀ? ਸੈਯਦ ਆਦਾ, ਲੱਗਦਾ ਤਾਂ ਮੈਂ ਡੇ, ਮਗਰ 3ਜਾ ਮਹੀਨਾ ਮੈਕੂਈ ਦੇ ਨਾਲ ਬੋਲਣ ਕੋਈ ਨਹੀਂ ਦਿੰਦਾ। ਆਦੇ ਮੈਂ ਇਹਦੇ ਲਹਿਜੇ ਦਾ ਆਸ਼ਿਕ ਹੋ ਗਿਆ, ਇਜਾਜ਼ਤ ਦੇ, ਇਹ ਕਾਰੀ ਅੱਜ ਰਾਤ ਘਰ ਟਿਕੈਨਾ,
ਸੈਯਦਾ ਦਾ ਇਹ ਕੰਮ ਆਪਣੀ ਮਰਜ਼ੀ ਨਾਲ ਕਰਨਾ ਹੀ, ਅਗਰ ਜੰਨਤ ਗਿਣਨੀ ਹੈ ਤਾਂ ਇੱਕ ਕੰਮ ਮੇਰੀ ਮਰਜ਼ੀ ਨਾਲ ਚ ਕਰ, ਤੇਰੀ ਜੰਨਤ ਦਾ ਮੈਂ ਜ਼ਾਮਿਨ ਹਾਂ। ਆਹਦੇ ਕਿਹੜਾ ਕੰਮ? ਸੈਯਦਾ ਦਾ ਅਗਰ ਸਰ ਦੀ ਜ਼ਮਾਨਤ ਕਰਾਉਣਾ ਤਾਂ ਵੱਧ ਇਹਦੀ ਭੈਣ ਦੀ ਜ਼ਮਾਨਤ ਹੀ ਕਰਾਈ ਵੰਜੇ। ਤ੍ਰੀਜਾ ਮਹੀਨਾ ਬਿਰਾ ਮਰਾਈ ਵਧੀਏ, ਨਾ ਚਾਹ ਕੇ ਕੋਈ ਨਹੀਂ ਸਰੋਵਣ ਦਿੰਦਾ। ਉਮਰ ਇਬਨ ਸਾਦ ਕੋਲ ਆਏ, ਇਹੋ ਸਾਰਾ ਅੱਜ ਰਾਤ ਮੈਕੂ ਦੇ, ਇਹ ਤਾਂ ਬੇਸ਼ੱਕ ਗਿਣ ਵੰਜ, ਮਗਰ ਕੈਦੀ ਵੀ ਤੇਰੇ ਘਰ ਹੋ ਸਨ। ਦਿਲ ਚਾਹਦਾ ਸ਼ੁਕਰ ਹੈ ਮੇਰਾ ਅੱਲਾ, ਆਖਣਾ ਨਹੀਂ ਪਿਆ, ਕੈਦੀ ਤਾਂ ਹਿੱਕ ਦਾਤ ਆਈ ਅੱਲਾ, ਭਾਵੇਂ ਸਾਰੇ ਕੈਦੀ ਮੇਰੇ ਘਰ ਹੋ ਸਨ। ਇਹ ਸਰ ਕੋ ਪਾਇਆ ਝੋਲੀ 'ਚ, ਬਸ ਮੁਕਹਿੰਦਾ ਪਿਆ, ਸਰ ਕੋ ਝੋਲੀ 'ਚ ਪਾ ਕੇ ਮੇਰੇ ਇਮਾਮ ਕੋਲ ਆਖੜੇ। ਆਦੇ ਕੈਦੀ ਤੂੰ ਆਪਣਾ ਕਾਫਲਾ ਨਾਲ ਲਾਈ ਆ, ਮੈਂ ਤੁਹਾਡੇ ਰਾਹਣ ਬਾਹਣ ਦਾ ਇੰਤਜ਼ਾਮ ਜੁਲ ਕਰਾਂ। ਰਾਇਬ ਸਰ ਗਿਣ ਕੇ ਖੁਸ਼ੀ ਨਾਲ ਜਲਦੀ ਜਲਦੀ ਟੁਰਦਾ ਵਹਿੰਦਾ ਹੈ। ਸੱਜਾਦ ਦੀਆਂ ਲੱਖਾਂ ਮਜਬੂਰੀਆਂ, ਕਈ ਨਾਦਾਨ, ਕਈ ਬਿਮਾਰ, ਕਈ ਉਹ ਹਨ ਜਿਨ੍ਹਾਂ ਨੂੰ ਵਿਹੜੇ 'ਚ ਟੁਰਨ ਦੀ ਡਾਹ ਨਾ ਹੀ ਆਉਂਦੀ। ਪਿੱਛਾ ਤਾਂ ਦੇਖ ਕੇ ਆਦਾ ਕੈਦੀ, ਪਿੱਛਾ ਨਾ ਰਹੋ, ਓਪਰੀ ਨਗਰੀ ਏ, ਮਤਾ ਰਾਹ ਭੁੱਲ ਵੰਜੇ। ਸੈਯਦ ਆਦੇ ਤੈਕੂ ਕੁਝ ਨਹੀਂ ਆਉਂਦਾ, ਤੂੰ ਲੱਗਦਾ ਜੋ ਹੈ, ਤੈਕੂ ਕੁਝ ਨਹੀਂ ਆਉਂਦਾ, ਪਿੱਛਾ ਨਾ ਦੇਖ, ਮੇਰੀਆਂ ਭੈਣਾਂ ਨਾਲ ਪਈਆਂ ਆਉਂਦੀਆਂ, ਮੇਰੀਆਂ ਫੁੱਫੀਆਂ ਨਾਲ ਪਈਆਂ ਆਉਂਦੀਆਂ। ਆਦੇ ਕੈਦੀ ਜਲਦੀ ਕਰ, ਆਪਣਾ ਕਾਫਲਾ ਨਾਲ ਗਿੱਧੀ ਆ, ਮੈਂ ਤੁਹਾਡੇ ਰਾਹਣ ਬਾਣ ਦਾ ਇੰਤਜ਼ਾਮ ਜੁਲ ਕਰਾਂ। ਆਪਣੇ ਘਰ ਆ ਖੜੇ, ਘਰ ਵਾਲੀ ਕੁਆਦਾ ਸਾਰੇ ਕੈਦੀ ਘਰ ਗਿੱਧੀਆਂ ਨਾ, ਇੰਨੀ ਬੇਗੁਨਾਹ ਆਦੀ ਹੈ, ਅੱਲਾ ਭਾਵੇਂ ਸ਼ਾਲਾ ਕੈਦਾ ਛੁੱਟ ਵੈਸਨੇ। ਆਦੀ ਰੋਂਦਾ ਕਿਉਂ ਹੈ? ਆਦੇ ਰੋਂਦਾ ਇਸ ਵਾਸਤੇ ਆ, ਕੈਦੀ ਹਨ ਮਦੀਨੇ ਦੇ ਮਰਦ ਹੋਵੇ ਨਾ, ਬਿਸਮਿਲ੍ਲਾ, ਤੇਰੀ ਤਵੱਜੋ ਨਹੀਂ ਨਾ, ਚੰਦ ਬੰਦੇ ਅੱਲਾ ਜਾਣੇ ਕਿਹੜੇ ਖਿਆਲ 'ਚ ਬੈਠੇ ਨੇ। ਮਰਦ ਹਨ ਦੋ, ਮਰਦ ਹੋਵੇ ਨਾ ਜ਼ਿਆਦਾ, ਮੈਂ ਆਪ ਖਿਦਮਤ ਕਰਾਂ ਹਾਂ। ਹੁਣ ਹਨ ਸਾਰੀਆਂ ਮਸਤੂਰਾਂ, ਤੇਰੀ ਮਿੰਨਤ ਕਰੇ ਨਾ, ਇਹਨਾਂ ਦੀ ਖਿਦਮਤ 'ਚ ਕਈ ਸ਼ੈ ਦੀ ਕਮੀ ਨਾ ਆਵੇ। ਮਤਾ ਕਾਇਦਾ ਛੁੱਟਣੇ ਤੇ ਮੇਰੀ ਸੈਣ ਕੁਵੰਜ ਮਿਲਣ, ਗਿੱਲੇ ਨਾ ਦੇਵੇਨ। ਉਵੇ ਕਾਲੀ ਨਾ ਵਿਛਾ ਜਿਵੇਂ ਅਕਬਰ ਦੀ ਜੰਝ ਵਾਸਤੇ ਵਿਛਾਵਣੀਆਂ ਹਨ, ਉਵੇ ਖਾਣੇ ਪਕਾ ਜਿਵੇਂ ਅਕਬਰ ਦੀ ਜੰਝ ਵਾਸਤੇ ਪਕਾਵਣੇ ਹਨ। ਇਹਨੂੰ ਸਜਾਦ ਉਜੜੇ ਹੋਏ ਕਾਫਲੇ ਕੋ ਨਾਲ ਲਾ ਕੇ ਰਾਹਿਬ ਦੇ ਦਰਵਾਜ਼ੇ ਦੇ ਸਾਹਮਣੇ ਆਏ। ਸੈਯਦਾ ਦੇ ਫੁੱਫੀ ਅੰਮਾ ਹੀ ਉਹ ਸਾਹਮਣੇ ਦਰਵਾਜ਼ਾ ਹੀ ਲੱਗਵਾਂ, ਉਬਾਲੀ ਧੀ ਕੇ ਲੰਘ ਪਈਏ। ਮੇਰੇ ਇਮਾਮ ਕੋਈ ਵੇਲਾ ਜੋ ਯਾਦ ਆਏ, ਸੈਯਦ ਵੱਡਾ ਔਖਾ ਜ਼ਮੀਨ 'ਤੇ ਬੈਠਾ ਹੈ, ਚਿਹਰੇ 'ਤੇ ਦਰਦੀ ਆਈਏ। ਦਾਈ ਹੱਕਲ ਮਾਰ ਕੇ ਆਦੀਏ, ਵਾਲਾ ਭਤਰੀਜਾ ਮਰਦਾ ਹੀ, ਪਿੱਛਾ ਤੇ ਵੱਲ ਆਈ, ਭਤਰੀਏ ਦੇ ਗੱਲ 'ਚ ਬਾਹੀ ਪਾਈਏ, ਸੋਹਣੀ ਦਾੜੀ ਚੁੰਮ ਕੇ ਆਦੀਏ, ਉਹ ਮੇਰਾ ਜਵਾਨੀ 'ਚ ਬੁੱਢੜਾ ਬਚੜਾ ਰੱਤ ਕਿਉਂ ਵੱਧ ਗਈ ਹੈ। ਸੱਜਾਦ ਆਦੇ ਫੁੱਫੀ ਅੰਮਾ ਤੁਆਕੂ ਮੁਬਾਰਕ ਹੋਵੇ। ਬੀਬੀ ਆਦੀਏ, ਸੱਜਾਦ ਮੈਂ ਅਤੇ ਮੁਬਾਰਕ ਦਾ ਕੋਈ ਜੋੜ ਹੈ? ਸੱਜਾਦ ਆਦੇ ਫੁੱਫੀ ਅੰਮਾ ਇੱਕ ਨਹੀਂ, ਮੈਂ ਇਮਾਮ ਹੋ ਕੇ ਦੋ ਮੁਬਾਰਕਾਂ ਦੇਣਾ। ਬੀਬੀ ਆਦੀਏ, ਕਿਹੜੀ ਕਿਹੜੀ ਮੁਬਾਰਕ? ਸੈਯਦ ਆਦੇ, ਪਹਿਲੀ ਮੁਬਾਰਕ, ਅੱਜ 3 ਮਹੀਨਾ ਦੇ ਬਾਅਦ ਪਰਦੇ ਵਾਲਾ ਘਰ ਲੱਭ ਪਈ ਆਈ, ਤੋੜੇ ਅੱਜ ਤਾਂ ਹਵੇਲੀ 'ਚ ਵੰਜ ਕੇ ਬਾਸੇ। ਦੂਜੀ ਮੁਬਾਰਕ, ਰਾਜ ਕਰੋ, ਬਿਸਮਿਲ੍ਲਾ ਬਿਸਮਿਲ੍ਲਾ, ਸਲਾਮਤ ਰਹਿ, ਵਸਦਾ ਰਹਿ, ਮੌਲਾ ਤੇਰੀ ਮੁਕਾਨ ਮਨਜ਼ੂਰ ਕਰੇ। 3 ਮਹੀਨਾ ਦੇ ਬਾਅਦ ਪਰਦੇ ਵਾਲਾ ਘਰ ਲੱਭ ਪਈ ਆਈ, ਤੋੜੇ ਅੱਜ ਤਾਂ ਹਵੇਲੀ 'ਚ ਵੰਜ ਕੇ ਬਾਸੇ। ਦੂਜੀ ਮੁਬਾਰਕ, ਰਾਜ ਕਰੋ। ਬੀਬੀ ਆਦੀਏ, ਰੋਵਣ ਦਾ ਜਵਾਬ ਹੈ, ਇਜਾਜ਼ਤ ਗਿਣਨਾ ਹੈ? ਸੈਯਦ ਆਦੇ, ਕਹਿ ਇਜਾਜ਼ਤ ਦੇਵਣੀ ਆਈ। ਬੀਬੀ ਆਦੀਏ, ਵੱਧ ਕਿਵੇਂ ਰੋਵਾਂ? ਸੈਯਦ ਆਦੇ, ਮੇਜ਼ਬਾਨ ਮੋਮੇ ਨਹੀਂ। ਸੱਜਾਦ ਆਦੇ, ਸੈਯਦ ਆਦੇ, ਮੇਜ਼ਬਾਨ ਮੋਮੇ ਨਹੀਂ। ਬੀਬੀ ਆਦੀਏ, ਕਿਹੜਾ ਮੋਮਿਨ? ਸੱਜਾਦ ਆਦੇ, ਉਹ ਮੋਮਿਨ ਹੈ ਜੇ ਕੋ ਭੈਣ ਭਰਾਵਾਂ ਮਦੀਨੇ 'ਚ 7 ਬੱਚੜੇ ਲੈ ਦਿੱਤੇ ਆਵੇ। ਮੇਰੀ ਸੈਣ ਆਸਮਾਨ ਤੋਂ ਵੇਖ ਕੇ ਆਦੀਏ, ਮੇਰਾ ਅੱਲਾ, ਮੈਂ ਭਰਾ ਦੇ ਰੱਲੇ ਕੁਸ ਗਈ ਹੋਵਾਂ, ਰਾਇਬ ਦੇ ਘਰ ਯਾਦ ਨਾਲ ਨਾ ਆਈ ਹੋਵਾਂ, ਅੱਜ ਮੇਰੇ ਕੋਲੋਂ ਪੁੱਛੇ ਚਾਦਰ ਕਿਨ ਗਈ ਹੈ, ਪਰਦੇ ਬਣਾਉਣ ਵਾਲੇ ਕਿਨ ਗਏ ਨਹੀਂ। ਸੈਯਦ ਆਦੇ, ਅੱਲਾ ਦੀ ਤਕਦੀਰ ਮਨ ਲੰਘ ਵੰਜ, ਮੇਰੀ ਸੈਣ ਅੰਦਰ ਆਈਏ, ਕਾਲੀਨਾਂ ਵਿਛੀਆਂ ਪਈਆਂ, ਗਲੀਚੇ ਵਿਛੇ ਪੈਣ, ਮੇਰੀ ਸੈਣ ਹਰ ਬੀਬੀ ਤੋਂ ਡਿੱਠਾ, ਹਰ ਬੀਬੀ ਤੋਂ ਵੇਖ ਕੇ ਆਦੀਏ, ਕਹਿ ਬਾਣਾ ਤਾਂ ਬਹਿ ਵੰਜੋ, ਮੈਂ ਇਹਨਾਂ ਦੇ ਕਾਬਿਲ ਨਹੀਂ ਰਹਿ ਗਈ। ਸਾਰੀਆਂ ਮਿੱਟੀ 'ਤੇ ਬਾਂਧੀਆਂ ਗਈਆਂ, ਸਰ ਚਾਵੇਂ ਲਿਆ ਦੇ ਹੁਸੈਨ, ਸਾਰੀਆਂ ਮਿੱਟੀ 'ਤੇ ਬਾਂਧੀਆਂ ਗਈਆਂ, ਮੇਰੀ ਸੈਣ ਦਰਮਿਆਨ ਸੈਂਟਰ 'ਚ ਵੰਜ ਬੈਠੀ ਹੈ। ਰਾਇਬ ਦੀ ਔਰਤ ਸ਼ਾਨੋ ਸ਼ੌਕਤ ਨਾਲ ਸੁਜਾਤਾ ਹੈ, ਉਜੜੇ ਕਾਫਲੇ ਦੀ ਮਲਕਾਈ ਹੈ, ਕੰਢ ਪਿੱਛੋਂ ਆ ਖੜੀਏ,
ਮੋਢੇ ਤੇ ਹੱਥ ਰੱਖ ਕੇ ਆਦੀਏ ਵਣ ਮਦੀਨੇ ਦੀ ਕਹਿ ਦੇਣ। ਬੀਬੀ ਪਿੱਛਾ ਤੇ ਵੇਖ ਕੇ ਆਦੀਏ ਜੀ ਭਰ ਜਾਈ। ਬੀਬੀ ਆਦੀਏ ਤੂੰ ਆਦੀਏ ਤੂੰ ਉਜੜੀ ਹੋਈ ਹੈ, ਮੈਂ ਤੇਰੀ ਕਿਵੇਂ ਭਰ ਜਾਈ ਆ। ਬੀਬੀ ਆਦੀਏ ਉੱਜੜ ਵੰਜਣ ਨਾਲ ਰਿਸ਼ਤੇ ਨਹੀਂ ਮੁੱਕ ਪੈਂਦੇ, ਭਾਵੇਂ ਜੋ ਉੱਜੜ ਗਈਆਂ ਤੂੰ ਮੇਰੀ ਭਰ ਜਾਈਏ। ਆਦੀਏ ਵੱਤ ਮਿੱਟੀ ਤੇ ਨਾ ਬਹਿ ਕਾਲੀਨ ਤੇ ਬਹਿ। ਇਹ ਅਕਬਰ ਦੀ ਜੰਝ ਵਾਸਤੇ ਮੰਗਵਾਈਆਂ ਹੱਸੇ। ਬੀਬੀ ਆਦੀਏ ਕਿਹੜਾ ਅਕਬਰ? ਆਦੀਏ ਬੀਬੀ ਜ਼ੈਨਬ ਦਾ ਪਲੋੜਾ ਜਹਿੰਦੀ ਆ ਜੰਝ ਆਵਣੀ ਹੈ। ਬੀਬੀ ਆਦੀਏ ਜਿਹੜੇ ਵੇਲੇ ਜੰਝ ਆਵੀ ਜਾਂਜੀ ਅਕੂ ਬਲਹਾਏ ਮੈਂ ਬੰਨਰੇ ਮਰਾਈ ਆਦੀ ਆ। ਵਸਦਾ ਰਹੇ, ਸਲਾਮਤ ਰਹੇ, ਜ਼ਿੰਦਾ ਹੋ, ਸਲਾਮਤ ਰਹੇ। ਆਦੀਏ ਕਿਤਨੇ ਮਾਰੇ ਨੇ, ਬਿਸਮਿਲਾ ਬਿਸਮਿਲਾ, ਸਲਾਮਤ ਰਹੇ, ਸਲਾਮਤ ਰਹੇ, ਮੌਲਾ ਤੇਰੀ ਮੁਕਾਨ ਮਨਜ਼ੂਰ ਕਰੇ। ਬੀਬੀ ਆਦੀਏ ਕਹਿ ਬਾਣਾ ਤਬਹਿ ਵੰਨੋ, ਕਹਿ ਬਾਣਾ ਤਬਹਿ ਵੰਨੋ, ਮੈਂ ਇਹਨਾਂ ਦੇ ਕਾਬਿਲ ਨਹੀਂ ਰਹਿ ਗਈ, ਸਾਰੀਆਂ ਮਿੱਟੀ 'ਤੇ ਬਾਂਧੀਆਂ ਗਈਆਂ। ਆਦੀਏ ਅਕਬਰ ਦੀ ਜੰਝ ਵਾਸਤੇ ਕਾਲੀਨਾ ਮੰਗਵਾਈਆਂ ਆਸੇ। ਬੀਬੀ ਆਦੀਏ ਕਿਹੜਾ ਅਕਬਰ? ਆਦੀਏ ਬੀਬੀ ਜ਼ੈਨਬ ਦਾ ਪਲੋੜਾ ਜਹਿੰਦੀ ਆ ਜੰਝ ਆਵਣੀਏ। ਬੀਬੀ ਆਦੀਏ ਜਿਹੜੇ ਵੇਲੇ ਜੰਝ ਆਵੀ ਜਾਂਜੀ ਅਕੂ ਬਲਹਾਏ ਮੈਂ ਬੰਨਰੇ ਮਰਾਈ ਵਧੀਆਂ, ਮੈਂ ਜੰਝਾ ਲੁਟਾਈ ਵਧੀਆਂ। ਬਿਸਮਿਲਾ, ਸਲਾਮਤ ਰਹੋ। ਬਸ ਆਖਰੀ ਆਖਰੀ ਇੱਕੋ ਬਹਿਣ ਹੁਣ ਕਰਨਾ ਹੈ। ਆਦੀਏ ਕਿਤਨੇ ਮਾਰੇ ਨੇ? ਬੀਬੀ ਆਦੀਏ ਵਰਜਾਈ ਕਿਆ ਪੁੱਛਦੀ ਹੈ, ਕਹਿਣ ਦਾ ਇੱਕ, ਕਹਿਣ ਦੇ ਦੋ, ਕਹਿਣ ਦੇ ਤਿੰਨ, ਕਹਿਣ ਦੇ ਚਾਰ। ਆਦੀਏ ਕਹਿ ਦੇਣ ਤੇਰੇ ਕਿਤਨੇ ਮਾਰੇ ਨੇ? ਬੀਬੀ ਆਦੀਏ ਮੈਂ 72 ਦੀ ਮਾਤਮਦਾਰ ਹਾਂ।